चैनल अगेन ते होप तुसी सारे वीडियोस जो भी मैं पा रही हैगी या आप डिस्कस कर रहे हैं बहुत सारे टॉपिक्स ते होप थानू सारे नू अच्छा लग रहा है और बहुत सारे तुसी शेयर भी कर रहे हो वक्त तो बाद जानकारी जेड़ी है सब तक पहुँचाने विच मेरा सपोर्ट कर रहे हो या कह लो द हर्बल अर्थ का सपोर्ट कर रहे हो। सो जी आप मुहिम चलाई है दवाइया छुड़ान ते नैचुरोपैथी का जिहड़ा एक हिस्सा बनन दी होप असी सारे मिलके नू पूरा करांगे। एंड अगेन कॉन्ग्रेचुलेट टू दोज पीपल जिन्होंने अपने जड़िया डिसीजिज आ या मोटापा आ या अपने बहुत सारिया जड़िया चीज़ा रिकवर कर लिया है बीमारिया भी यानी कि तो उन्होंने मैं बहुत ज़्यादा जोड़ा बधाई दिनी हाँ। तो कहनी हाँ कि सलाह के नाल नाल ही अपने जोड़े फूड की जिमें अज तक स्ट्रिकली फॉलो किया उदा ही फॉलो करते रहो फिर सलाह लो जो तुम लग रहा है कि हम मेरी प्रॉब्लम सारिया बिल्कुल ठीक है तो फिर सलाह लैके एक अच्छा मेनटेन जरा चार्ट रखो ना हो कि ठीक हो गए तो जड़े आ यह चीज़ों फॉलो करना बंद करके फिर तो अपने पुराने लाइफ स्टाइल च आ जाओ क्योंकि मैं थोड़ा अगर भी दसिया अज तो जो शुरू करूँगे 3 महीने बाद उदा का ही इफेक्ट करूँगी इदा का ही अपना लाइफ स्टाइल वैल एंड फ्लरिश रखूँगे तो 3 महीने बाद जोड़े साढ़े हैबिट्स है या थोड़ी एडिक्शन है उस हिसाब थानू फील होगी अगर गुड रखोगे लाइफ स्टाइल का गुड फील होगा बैड रखोगे तो कोई ना कोई जी दिक्कत आ अगेन जी आ सकती है। लेकिन अगर नैचुरोपैथी में जुड़े रहने तो जड़ तो जी चीज़ खत्म हो जाती है दोबारा मुड़ कभी वापस नहीं आती। सो अज का जोड़ा टॉपिक है पार्ट 2 जोड़ा कि आप पार्ट 1 स्टार्ट किया 52 वेज बाय डॉक्टर आजाद जी टू रेज योर वाइब्रेशंस फास्ट 52 तरीके का आप एक सैशन स्टार्ट किया जेदे पार्ट 1 च भी मैं थानू दस चुकी हाँ तो पार्ट 2 अज जिहड़ा बना जा रही हाँ जिहदे विच वो तुसीं सारिआं ने उस पार्ट 1 लई जिन्ना टाइम दित्ता सी उहनूं फॉलो करन की कोशिश की आ ते अज आपां डिस्कस करदे हाँ पार्ट 2 यानी कि साडा 11वां पॉइंट। पहले 10 पॉइंट जिन्होंने नहीं सुने मैं उन्होंने रिक्वेस्ट करती हूँ जरूर यदा पार्ट 1 देखो क्योंकि कुछ सीखोगे तो पार्ट 2 में फॉलो करना जोड़ा थोड़े लिए ईजी हो जाएगा। सो वी मूव टू पार्ट 2 एंड पॉइंट 11। सो सारा 11वां पॉइंट कहता है रीड समथिंग पॉजिटिव यानी कि दिन के जो तुम जो भी चीज़ा पढ़नी आया वह जी पॉजिटिविटी रिलेटिड पढ़ो मतलब इंस्पीरेशनल पढ़ो या सुनते भी हो सुनना इज़ डिफरेंट बट कोशिश करो कि छोटिया छोटिया बुक्स अजक अवेलेबल है मार्केट के लिए उन्होंने पढ़ने की कोशिश करो। अगर तुम टैबलेट या गैजेट्स यूज़ करते हैं वह भी ई बुक्स होंगे पढ़ सकते हैं लेकिन मैं थानू ये कहना चाहूँगी कि तुम ई बुक्स नालों एक बुक छोटी जी खरीदो उन्होंने पढ़ो गैजेट्स के मोबाइल के देखना या टैब के देखना तो आईसाइट वीक करता है नॉर्मली बुक रीड करना दैट इज़ डिफरेंट। सो जिन्हें भी दिन के जरूरी है कि थोट पॉजिटिव करने की सू बहुत चीज़ा जड़िया इदा पढ़निया चाहिए जानू पॉजिटिविटी दे इंस्पीरेशन दे प्रेरणा दे। सो 12 पॉइंट इज टेल अ स्ट्रेंजर दैट दे आर ब्यूटीफुल यानी कि कोई इदा का इंसान जो दिन थानू मिलता है जोड़ा थोड़े लिए अजनबी आ स्ट्रेंजर आ जिन्हों तुम कोई रिश्तेदारी नहीं आ कोई कुछ नहीं है ना ही कोई फ्रेंड हैगा जस्ट तुम एक उदा ही मिले है अजक के टाइम के मुताबिक अगर तुम उन्होंने ब्यूटीफुल नहीं भी कह सकते इट्स ओके बट वो थोड़ी जी तारीफ जी थानू जरूर करनी चाहिए आ हर एक दैट कि वो बहुत चंगे इंसान है या बहुत वधिया है। सो थानू अपने ही मन की खुशी जी मिलेगी अगला तो खुश होगा जो होगा अपनी तारीफ के नाल बट थानू एक अलग ही खुशी महसूस होगी दैट तुम एक स्ट्रेंजर जरा कि कोई गलबात कर रहा है तो जानते भी नहीं सी बट तुम्हें कुछ अच्छा किया। सो 13 पॉइंट है स्पेंड टाइम इन नेचर आई ऑलरेडी टोल्ड यू मोस्ट ऑफ द टाइम्स कि मेरी हर वीडियो के हर कंसैप्ट हर कंसल्टेशन के मैं दसती रही कि नेचर के नाल अपना जोड़ा समा है वह बतीत करो कुदरत के नाल ये की आ जाता है कि वर्क इन द गार्डन
ਜਿਹੜੇ ਤੁਹਾਡੇ ਘਰਾਂ ਦੇ ਵਿੱਚ ਤੁਸੀਂ ਕੋਈ ਬਾਗ ਬਗੀਚਾ ਲਗਾਇਆ ਜਾਂ ਤੁਸੀਂ ਪਾਰਕ ਦੇ ਵਿੱਚ ਜਾਂਦੇ ਆ ਜਿੱਥੇ ਕਿ ਆਪ ਤੁਸੀਂ ਗਾਰਡਨ 'ਚ ਜਾਂਦੇ ਆ ਉੱਥੇ ਕੰਮ ਕਰੋ। ਕੰਮ ਕਿੱਦਾਂ ਕਰੋ ਕਿ ਜਿਵੇਂ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਚੀਜ਼ਾਂ ਵੇਸਟ ਡਿੱਗੀਆਂ ਹੋਈਆਂ ਗਾਰਡਨ 'ਚ, ਉਹਨੂੰ ਚੱਕ ਕੇ ਬਿਨ 'ਚ ਪਾਓ, ਜਾਂ ਫਿਰ ਤੁਹਾਨੂੰ ਇਹ ਲੱਗ ਰਿਹਾ ਕਿ ਇੱਥੇ ਜਿਹੜਾ ਟ੍ਰਿਮ ਕਰਨ ਵਾਲਾ ਆ ਗਾਰਡਨ ਦੀਆਂ ਜਿਹੜੇ ਪੌਦੇ ਹੁੰਦੇ ਟ੍ਰਿਮ ਕਰਨ ਵਾਲੇ ਆ ਉਹਨੂੰ ਟ੍ਰਿਮ ਕਰੋ। ਮਤਲਬ ਇੱਦਾਂ ਦੇ ਛੋਟੇ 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 ਕੰਮ ਜਿਹੜੇ ਤੁਸੀਂ ਬਾਗ ਬਗੀਚੇ ਦੇ ਵਿੱਚ ਕਰ ਸਕਦੇ। ਕੋਸ਼ਿਸ਼ ਕਰੋ ਕਿ ਕੋਈ ਬੱਚੇ ਜਾਂ ਵੱਡੇ ਹੈਗੇ ਆ, ਫੁੱਲ ਲੱਗੇ ਆ ਜਾਂ ਪੱਤੇ ਲੱਗੇ ਆ, ਉਹਨਾਂ ਨੂੰ ਤੋੜ ਤੋੜ ਕੇ ਨਾ ਸੁੱਟਣ, ਉਹਨਾਂ ਨੂੰ ਅੱਛੀਆਂ ਚੀਜ਼ਾਂ ਸਿਖਾਉਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਨੇਚਰ ਨਾਲ ਟਾਈਮ ਬਤੀਤ ਕਰਦੇ, ਨੇਚਰ ਤੁਹਾਨੂੰ ਬਹੁਤ ਕੁਛ ਸਿਖਾਉਂਦੀ ਆ। ਸੋ ਇਹ ਕਰ ਸਕਦੇ ਹਾਂ, ਪਾਰਕ ਦੇ ਵਿੱਚ ਸੈਰ ਕਰ ਸਕਦੇ ਹਾਂ, ਜਿਵੇਂ ਕਿ ਹੁਣ ਸਾਡੇ ਘਰਾਂ ਦੇ ਕੋਲ ਹੀ ਕਈ ਵਾਰ ਪਾਰਕਾਂ ਬਣੀਆਂ ਹੁੰਦੀਆਂ ਆ, ਤੁਸੀਂ ਉੱਥੇ ਆਪਣਾ ਥੋੜ੍ਹਾ ਟਾਈਮ ਜਿਹੜਾ ਬਹਿ ਸਕਦੇ ਹਾਂ, ਵਾਕ ਕਰ ਸਕਦੇ ਹਾਂ। ਠੀਕ ਹੈ, ਇਹ ਵੀ ਤੁਹਾਨੂੰ ਇੱਕ ਚੈਰਿਸ਼ ਮੈਂਟ ਲਿਆਊਗਾ, ਚੈਰਿਸ਼ ਫੀਲ ਕਰਾਊਗਾ, ਮਤਲਬ ਕਿ ਖੁਸ਼ ਮਹਿਸੂਸ ਕਰੂੰਗੇ ਤੁਸੀਂ। ਹੋਰ ਤੁਸੀਂ ਕੀ ਕਰ ਸਕਦੇ, ਜਿਨ੍ਹਾਂ ਨੂੰ ਤਾਂ ਸਵੀਮਿੰਗ ਆਉਂਦੀ ਹੈਗੀ ਆ, ਮੈਂ ਵਾਰ ਵਾਰ ਇਹ ਚੀਜ਼ ਦੀ ਰਿਕੁਐਸਟ ਕਰੂੰਗੀ ਕਿ ਜਿਨ੍ਹਾਂ ਨੂੰ ਸਵੀਮਿੰਗ ਆਉਂਦੀ ਆ ਉਹ ਦਿਨ ਦੇ ਵਿੱਚ ਜਿਹੜਾ ਆ ਸਵੀਮਿੰਗ ਜ਼ਰੂਰ ਕਰਨ, ਚਾਹੇ 10 ਮਿੰਟ ਲਾਉਣ ਚਾਹੇ 15 ਮਿੰਟ। ਸਵੀਮਿੰਗ ਦੇ ਨਾਲ ਤੁਸੀਂ ਜਿੰਨੀ ਤੁਹਾਡੀ ਸਟ੍ਰੈਸ ਆ, ਟੈਨਸ਼ਨ ਆ, ਉਹ ਰਿਲੀਜ਼ ਹੁੰਦੀ ਆ, ਤੁਹਾਡੀ ਬੋਡੀ ਦਾ ਸਰਕੂਲੇਸ਼ਨ ਲੈਵਲ ਜਿਹੜਾ ਹੈਗਾ ਉਹ ਬਹੁਤ ਵਧੀਆ ਹੋ ਜਾਂਦਾ, ਬੋਡੀ ਦਾ ਜਿਹੜਾ ਬਲੱਡ ਦਾ ਫਲੋ ਆ ਉਹ ਜਿਹੜਾ ਤੁਹਾਡਾ ਪ੍ਰੋਪਰ ਵਰਕ ਕਰਦਾ ਹੈਗਾ। ਠੀਕ ਹੈ, ਜਿਹੜੀਆਂ ਤੁਹਾਡੀਆਂ ਛੋਟੀ ਛੋਟੀਆਂ ਬਲੋਕੇਜਿਸ ਲੱਗਦੀਆਂ ਹੈਗੀਆਂ ਜਾਂ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਸਾਡੀ ਬਲੱਡ ਜਿਹੜੀ ਆ ਗਾੜਾ ਹੋ ਗਿਆ, ਖੂਨ ਨੂੰ ਪਤਲਾ ਕਰਨ ਲਈ ਆਪਾਂ ਦਵਾਈਆਂ ਖਾ ਰਹੇ ਹਾਂ, ਜਿਨ੍ਹਾਂ ਨੂੰ ਸਵੀਮਿੰਗ ਆਉਂਦੀ ਆ ਸਵੀਮ ਕਰੋ, ਕਿਉਂਕਿ ਸਾਡੀ ਇਹਦੇ ਨਾਲ ਲੱਤਾਂ ਬਾਹਾਂ ਬੋਡੀ ਪਾਣੀ ਦੇ ਵਿੱਚ ਰਹਿਣਾ ਜ਼ਰੂਰੀ ਹੈਗਾ। ਹੁਣ ਅੱਜ ਕੱਲ੍ਹ ਦਾ ਇੱਕ ਹੋਰ ਬਹੁਤ ਵੱਡਾ ਕੰਸੈਪਟ ਚੱਲ ਰਿਹਾ ਹੈਗਾ ਆ, ਟੱਬ ਸਿਸਟਮ ਚੱਲ ਰਿਹਾ ਹੈਗਾ, ਡਾਕਟਰ ਅਜਾਜ ਜੀ ਨੇ ਹਿਮਸ ਦੇ ਵਿੱਚ ਵੀ ਸ਼ੁਰੂ ਕੀਤਾ, ਔਰ ਬਹੁਤ ਜਲਦੀ ਅਸੀਂ ਵੀ ਇਸ ਚੀਜ਼ ਨੂੰ ਲੈ ਕੇ ਆਵਾਂਗੇ ਤੁਹਾਡੇ ਲਾਗੇ, ਤਾਂ ਕਿ ਤੁਹਾਨੂੰ ਜਿਹੜੇ ਆ ਇਸ ਚੀਜ਼ ਦੀ ਸੁਵਿਧਾ ਪ੍ਰਾਪਤ ਹੋਵੇ, ਕਿਉਂਕਿ ਜਿਹੜਾ ਇਹ ਟੱਬ ਆ ਉਹਦਾ ਦੇ ਮੁਤਾਬਿਕ ਜਿਹੜੇ ਇਸ ਟੱਬ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਸਵੀਮਿੰਗ ਦਾ ਦੱਸਿਆ ਹੈਗਾ, ਸੇਮ ਉਸੇ ਪ੍ਰੋਸੈਸ ਦੇ ਨਾਲ 100-150 ਬਿਮਾਰੀ ਜਿਹੜੀ ਤੁਹਾਡੀ ਕੁਛ ਹੀ ਮਿੰਟਾਂ ਘੰਟਿਆਂ 'ਚ ਜਿਹੜੀ ਆ ਰਿਕਵਰ ਹੋਣ ਲੱਗ ਜਾਂਦੀ ਆ। ਸੋ ਜਿਨ੍ਹਾਂ ਨੂੰ ਆਉਂਦੀ ਆ ਵੈਲ ਐਂਡ ਗੁੱਡ, ਔਰ ਜਿਨ੍ਹਾਂ ਦੀ ਨਹੀਂ ਆਉਂਦੀ ਉਹਨਾਂ ਨੂੰ ਮੈਂ ਬਹੁਤ ਜਲਦੀ ਇਸ ਸਰਵਿਸ ਬਾਰੇ ਦੱਸਾਂਗੀ। ਸੋ ਨੈਕਸਟ ਹੈ ਗੋ ਫੋਰ ਅ ਹਾਈਕ, ਯਾਨੀ ਕਿ ਮਤਲਬ ਇਹਦੇ ਛੋਟੇ ਛੋਟੇ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਤੁਸੀਂ ਰੈਗੂਲਰ ਨੇਚਰ ਦੇ ਵਿੱਚ ਬਤੀਤ ਕਰ ਸਕਦੇ ਆ। ਨੇਚਰ ਨਾਲ ਗੱਲਬਾਤ ਕਰੋ, ਨੇਚਰ ਨਾਲ ਗੱਲਬਾਤ ਕਰਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਪੇੜ ਪੌਦਿਆਂ ਨਾਲ ਗੱਲਬਾਤ ਕਰੋ, ਤੁਸੀਂ ਉਹ ਤਾਂ ਇੱਦਾਂ ਕੋਈ ਪਾਵਰ ਸਮਝੋ ਸਾਨੂੰ, ਮੈਂ ਬਹੁਤ ਹੀ ਜੈਨੂਅਨ ਲੈਂਗੁਏਜ 'ਚ ਗੱਲ ਕਰ ਰਹੀ ਹਾਂ, ਲੇਕਿਨ ਨੇਚਰ ਨਾਲ ਗੱਲਬਾਤ ਦਾ ਮਤਲਬ ਇਹ ਹੈਗਾ ਕਿ ਨੇਚਰ ਨੂੰ ਪੋਜ਼ਿਟਿਵਿਟੀ ਦਿਓ, ਨੇਚਰ ਨੂੰ ਆਪਣੇ ਬਾਰੇ ਇੰਟਰੋਡਿਊਸ ਕਰਾਓ, ਮਨ ਦੇ ਵਿੱਚ ਹੀ ਆਪਣੇ ਆਪ ਨਾਲ ਗੱਲ ਕਰੋ। ਇਹ ਚੀਜ਼ਾਂ ਤੁਹਾਨੂੰ ਜਿਹੜੀਆਂ ਹੈਗੀਆਂ ਆ ਬਹੁਤ ਜ਼ਿਆਦਾ ਗੁੱਡ ਫੀਲ ਕਰਾਉਂਦੀਆਂ, ਹੈਲਦੀ ਫੀਲ ਕਰਾਉਂਦੀਆਂ। ਠੀਕ ਹੈ, ਸੋ ਨੈਕਸਟ ਹੈ ਹੱਗ ਸਮਵਨ। ਦਿਨ ਦੇ ਵਿੱਚ ਤੁਸੀਂ ਆਪਣੇ ਪੇਰੈਂਟਸ ਹੈਗੇ ਆ, ਯਾਨੀ ਕਿ ਤੁਹਾਡੇ ਮਾਤਾ ਪਿਤਾ ਜਾਂ ਤੁਹਾਡੇ ਭੈਣ ਭਰਾ ਜਾਂ ਤੁਹਾਡੇ ਜੋ ਵੀ ਕਲੋਜ਼ ਵਨਸ ਹੈਗੇ ਆ, ਉਹਨਾਂ ਨੂੰ ਇੱਕ ਵਾਰ ਜ਼ਰੂਰ ਤੁਹਾਨੂੰ ਜਿਹੜਾ ਹੱਗ ਕਰਨਾ ਚਾਹੀਦਾ ਆ, ਜੱਫੀ ਪਾਣੀ ਚਾਹੀਦੀ ਆ ਪੰਜਾਬੀ 'ਚ ਜਿਵੇਂ ਆ। ਇਹਦੇ ਨਾਲ ਕੀ ਹੁੰਦਾ ਆ, ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਟੈਨਸ਼ਨਸ ਹੁੰਦੀਆਂ ਇੱਕ ਜਸਟ ਹੱਗ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਰਿਲੀਜ਼ ਕਹਿ ਲਓ, ਤੁਹਾਡੀ ਜਿਹੜੀ ਟੈਨਸ਼ਨ ਆ ਉਹ ਇੱਕਦਮ ਤੁਸੀਂ ਮਾਇੰਡ ਨੂੰ ਫਰੈਸ਼ ਫੀਲ ਕਰਦੇ ਆ, ਤੁਹਾਨੂੰ ਬਲੈਸਿੰਗਸ ਫੀਲ ਹੁੰਦੀਆਂ ਆ। ਅਤੇ ਜ਼ਰੂਰ ਇਹ ਜਿਹੜਾ ਦਿਨ ਦੇ ਵਿੱਚ ਆਪਣਾ ਇੱਦਾਂ ਦੇ ਜਿਹੜੇ ਛੋਟੇ ਛੋਟੇ ਟਿਪਸ ਆ ਅਪਣਾਓ। ਸੋ ਦਾ 15th ਪੁਆਇੰਟ ਇਜ਼ ਨੋਟਿਸ ਦਾ ਬਿਊਟੀ ਆਲ ਅਰਾਊਂਡ ਯੂ। 15th ਪੁਆਇੰਟ ਸਾਨੂੰ ਇਹ ਕਹਿੰਦਾ ਕਿ ਸਾਡੇ ਆਸ ਪਾਸ ਦੀ ਜਿੰਨੀ ਵੀ ਸੁੰਦਰਤਾ ਆ, ਤੁਸੀਂ ਗਾਰਡਨ 'ਚ ਬੈਠੇ ਆ, ਤੁਸੀਂ ਘਰ ਬੈਠੇ ਆ, ਤੁਸੀਂ ਆਪਣੇ ਆਫਿਸ ਬੈਠੇ ਆ, ਜਾਂ ਤੁਸੀਂ ਇੱਕ ਨੇਚਰ ਦੇ ਰੂਬਰੂ ਹੋ ਰਹੇ ਆ, ਆਪਣੇ ਆਸ ਪਾਸ ਦੀ ਬਿਊਟੀ ਨੂੰ ਨੋਟਿਸ ਕਰੋ। ਬਿਊਟੀ ਕਿੱਦਾਂ ਦੇਖੋ, ਆਸ ਪਾਸ ਕਿੰਨੀਆਂ ਹਰਿਆਲੀ ਹੈ, ਗ੍ਰੀਨਰੀ ਹੈ, ਪੇੜ ਪੌਦੇ ਹੈ। ਅਗਰ ਤੁਹਾਨੂੰ ਲੱਗ ਰਿਹਾ ਕਿ ਥੋੜ੍ਹਾ ਆਸ ਪਾਸ ਸਾਡੇ ਸਵੱਛਤਾ ਨਹੀਂ ਹੈਗੀ, ਸਫਾਈ ਨਹੀਂ ਹੈਗੀ, ਤਾਂ ਕੋਸ਼ਿਸ਼ ਕਰੋ ਆਪਣਾ ਆਸ ਪਾਸ ਸਾਫ਼ ਰੱਖਣ ਦੀ। ਕਿਸੇ ਨੇ ਨਹੀਂ ਕਰਨਾ, ਜਿੱਥੇ ਅਸੀਂ ਬਹਿੰਦੇ ਹਾਂ ਜਾਂ ਕੰਮ ਕਰਦੇ ਹਾਂ ਉਹ ਚੀਜ਼ਾਂ ਸਾਨੂੰ ਖੁਦ ਹੀ ਸਾਫ਼ ਕਰਨੀਆਂ ਚਾਹੀਦੀਆਂ। ਸਾਨੂੰ ਦੇਖ ਕੇ ਬਾਕੀ ਲੋਕ ਵੀ ਇਸ ਚੀਜ਼ ਨੂੰ ਸਿੱਖੂਗੇ, ਤਾਂ ਆਪ ਹੀ ਜਿਹੜੇ ਸਾਡੇ ਇਨਵਾਇਰਮੈਂਟ ਆ ਸਾਫ਼ ਹੋਣ ਲੱਗ ਜਾਣਾ। ਸੋ ਕਿਸੇ ਨੂੰ ਨਹੀਂ ਆਪਾਂ ਕਹਿ ਸਕਦੇ, ਲੇਕਿਨ ਆਪ ਤਾਂ ਅਸੀਂ ਕਰ ਹੀ ਸਕਦੇ ਹਾਂ। ਸੋ ਕਿਸੇ ਨੂੰ ਕਹੋ ਹੀ ਨਾ, ਤੁਹਾਨੂੰ ਲੱਗਦਾ ਆਸ ਪਾਸ ਗੰਦਾ ਆ ਜਾਂ ਨਹੀਂ ਸਹੀ ਸਫਾਈ ਨਹੀਂ ਆ, ਉਸ ਚੀਜ਼ ਨੂੰ ਪੂਰਾ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰੋ। ਤੁਹਾਨੂੰ ਆਸ ਪਾਸ ਲੱਗ ਰਿਹਾ ਪੱਤੇ ਖਿਲ ਰਹੇ ਹੋ ਆ ਜਾਂ ਪੇਜ ਖਿਲ ਰਹੇ ਆ ਜਾਂ ਤੁਸੀਂ ਉੱਦਾਂ ਬੱਚਿਆਂ ਨੇ ਕੋਈ ਖਿਲਾਰਾ ਪਾਇਆ ਹੋਇਆ ਤੁਹਾਡੇ ਆਸ ਪਾਸ, ਤੁਸੀਂ ਉਹਨਾਂ ਚੀਜ਼ਾਂ ਨੂੰ
चाहते जस्ट शांति ना रखो, तुसी खुद ही इन्ना हल्का फील करोगे, थोड़ा घर भी थोड़ा जिते भी तुसी बैठे हो लाइक गार्डन जी या बाहर नेचर जो सारी चीज़ा इनवायरमेंट एक अच्छा इनवायरमेंट जरा उ जरा क्रिएट हो जूगा। सो अपने आस पास की जोड़ी ब्यूटी आनूँ कि नोटिस कर सकते हो मैं तुम्हें दस दिता आस पास की ग्रीनरी पेड़ पौधे नेचर पक्षी जानवर जो भी मतलब आस पास नेचर ने सूँ दिता है वो साफ रखने की कोशिश करो, वो ब्यूटी को नोटिस करो, अपने अंदर पॉजिटिविटी लिया की कोशिश करो। मेरा ये वीडियो बनाने का मकसद सिर्फ इन्ना था कि मैं एक पॉजिटिविटी वेव्स जीडिया बना सका क्रिएट कर सका ताकि कुछ छोटे छोटे वेज और टिप्स के नाल अपनी जिंदगी को खुशनुमा बना सको, अपने बुजुर्गों व्डियां या अपने बच्चों या खुद तुम कि अपनी जी केयर कर सकते हो कर सको। सो साडा 16 पॉइंट इज ऑन वे, वो कह रहा है कि रिमूव क्लटर फ्रॉम योर इनवायरमेंट, यानी कि अपने आस पास जो इनवायरमेंट हैगा या उन्हों बहुत ज़्यादा जोड़ा आ साफ सुथरा रखने की कोशिश करो, किसी के नैगेटिव थॉट्स ना लो। अगर तुम्हें लगता हैगा कि नैगेटिविटी बहुत हैगी आस पास लोग भी बहने नैगेटिव गल करते हैं कि अचक तो यह हो रहा है पता नहीं कुछ भी नहीं सही होना आ हालात हो गया इदा हो गया उत्थे ना बैठो, कोशिश करो अगले पॉजिटिव करो। अगर वो दस दो मास नहीं हो रहा यानी कि वो अपने थॉट्स चेंज ही नहीं करना चाह रहा तो फिर जी अपनी संगत आ चेंज कर लो, यानी कि अपनी कंपनियां चेंज कर लो, क्योंकि जिन्नी देर तुम उत्थे बैठे रहोगे तुम भी वो जी जिनी थोड़े पॉजिटिविटी हैगी वो भी सारी नैगेटिविटी के जी ट्रांसफर हो जूगी। तुम अपने घर जाओगे अपने बच्चों भी नैगेटिविटी दोगे, अपनी फैमिली में भी नैगेटिविटी दोगे, अपने लव्ड वंस में भी नैगेटिविटी दोगे। सो दैट ये माहौल में कि ठीक करना है साढ़े हाथ चा, अगर कोई नैगेटिव गला करता है या वो अपन वेव्स में नहीं चेंज करना चाहता सो चेंज योर कंपनी। मैं ये नहीं कहती कि वो दुश्मन बन जाओ बट ठीक है नॉर्मल अपना कोशिश करो कि वह पॉजिटिव रखो, लेकिन अगर अगला पॉजिटिव नहीं हो रहा तो कोई दिक्कत नहीं हैगी, बहुत ही शांति के नाल अपनी जी पॉजिटिविटी अपने भरपूर रखो, और नैगेटिव गल्ला एक तुम सुन के दूजे घर चो बार कर दो। सो साडा 17th यानी कि 17वां पॉइंट कहता है स्पेंड टाइम विद पॉजिटिव पीपल। ऑलरेडी मैं 17 पॉइंट जरा 16 मतलब 16वें पॉइंट ही जरा थोड़ा क्लीयर कर दिता है ना कि अपने इनवायरमेंट में पॉजिटिविटी रखो, जो भी नैगेटिव पीपल थानू मिल रहे हैं उन्होंने दूरी बनाओ, गल्लां बातें अपनी फ्रेंड सर्कल रखो अगर थानू जिदा भी थोड़ा माहौल हैगा, बट अगले की नैगेटिविटी को अपने उत्ते सवार ना करो। सो 18th पॉइंट साडा कहिंदा पैट अ डॉग और कैट, यानी कि एक जानवर जिहड़ा आ जरूर पालो, या अगर नहीं उन्हें तुसी घर दे विच पाल सकते हैगे तां जिहड़ा हैगा आ तुसी जिहड़े छोटे छोटे कह लो एनिमल हाउसिस बनाए होंगे या गवर्नमेंट वालों या कुछ उत्थे जाके उन्होंने थोड़ा टाइम स्पेंड करो, अपनी फैमिली लै जाओ बच्चों लै जाओ उन्होंने टाइम स्पेंड करो, बच्चों को एनिमल्स बारे दसो, या तुसी अपने घर के पैट रख सकते हैं तो दैट इज़ वेरी गुड। ये पिछे का रीज़न की है इनू रखन का कि तुसी जो तो किसी को अपना एक सदस्य बनाने अपने घर का एक मैंबर बनाने वो केयर करते हैं सूँ पता है जिमें साडे हुण बच्चे है उन्होंने केयर करते सूँ पता है कि उन्होंने आ भी चीज़ चाहिए, उन्होंने दिन का फूड भी चाहिए, कपड़े भी चाहिए, उन्होंने स्टेशनरी भी चाहिए, उन्होंने स्कूल भी भेजना। सो तरीके आप अपने बच्चों या फैमिली लिए काम करते हैं, इदा ही जोड़ी क्रिएचर आ जी रब ने डिफरेंट टाइप ऑफ क्रिएचरस बनाई हुई उन्होंने भी केयर करनी सीखो। ये जी जिनी क्रिएचर की तुम यानी कि नेचर की क्रिएट की चीज़ की वैल्यू करूँगे नेचर थानू बैकएंड पे बहुत कुछ दिंदी आ, एक खुशी दिंदी आ, बीमारियों को बचाती आ, थानू हैल्दी रखती, थानू जिवें तुसी कोई भी प्रॉब्लम्स आ थोड़ा दिल खुश रहिंदा आ, दिमाग तरोताज़ा रहिंदा आ, छोटिया छोटिया ब्लॉकेजेस भी वो सब जिहड़ियां आ फिनिश हो जांदियां। सो 19th पॉइंट इज़ डू समथिंग दैट ब्रिंग्स यू जॉय एवरी सिंगल डे, कुछ चीज़ा इदा दियां भी करो जिहड़ियां थानू जिहड़ियां रैगूलर खुशी दिंदियां हैगियां, थानू किस चीज़ खुशी मिलती है, थानू कुकिंग खुशी मिलती जिदा मैं पार्ट वन भी दसिया सी, थानू डांस करन खुशी मिलती, थानू सिंग करन खुशी मिलती, थानू लिखन खुशी मिलती,
ਤੁਹਾਨੂੰ ਜਿਹੜੀਆਂ ਹੈਗੀਆਂ ਕਿਸੇ ਨਾਲ ਗੱਲਾਂ ਕਰਕੇ ਖੁਸ਼ੀ ਮਿਲਦੀ ਆ, ਤੁਹਾਨੂੰ ਕੁਛ ਕਹਿ ਲਓ ਬੇਕ ਕਰਕੇ ਖੁਸ਼ੀ ਮਿਲਦੀ ਆ, ਸੋ ਤੁਹਾਨੂੰ ਗਾਰਡਨਿੰਗ ਕਰਕੇ ਖੁਸ਼ੀ ਮਿਲਦੀ ਆ, ਠੀਕ ਆ। ਅਤੇ ਇਹ ਚੀਜ਼ਾਂ ਦਿਨ ਦੇ ਵਿੱਚ ਇੱਕ ਵੀ ਕੋਈ ਇੱਦਾਂ ਦੀ ਇਗਜ਼ਾਮਪਲ ਜਿਹੜੀ ਤੁਹਾਨੂੰ ਖੁਸ਼ ਕਰਦੀ ਆ ਉਹ ਜਿਹੜੀ ਆ ਰੈਗੂਲਰ ਬੇਸਿਸ 'ਤੇ ਜ਼ਰੂਰ ਕਰੋ, ਜਿਹੜਾ ਕਿ ਤੁਹਾਨੂੰ ਖੁਸ਼ ਰੱਖਦੀ, ਕਿਉਂਕਿ ਇਹ ਚੀਜ਼ ਕਰੂੰਗੇ ਨਾ ਤਾਂ ਉਹ ਚੀਜ਼ ਨਾਲ ਤੁਹਾਡਾ ਜਿਹੜਾ ਮਾਇੰਡ ਆ ਉਹ ਫਰੈਸ਼ ਰਹੂਗਾ, ਹਾਰਟ ਜਿਹੜਾ ਤੁਹਾਡਾ ਹੈਲਦੀ ਰਹੂਗਾ, ਤੁਸੀਂ ਜਿਹੜਾ ਹੈਗੇ ਤਰੋ ਤਾਜ਼ਾ ਔਰ ਪੋਜ਼ੀਟਿਵ ਫੀਲ ਕਰੂੰਗੇ ਔਰ ਲੋਕਾਂ 'ਚ ਵੀ ਪੋਜ਼ੀਟਿਵਿਟੀ ਬਣੂਗੀ। ਸੋ ਔਰ ਲਾਸਟ ਪੁਆਇੰਟ ਇਜ਼ 20th, ਲਾਸਟ ਬਟ ਨੋਟ ਲੀਸਟ, ਕਿਉਂਕਿ ਹਲੇ ਸਾਡੇ ਹੋਰ ਪਾਰਟਸ ਜਿਹੜੇ ਪਏ ਹੈਗੇ ਆ, ਬਿਕੋਜ਼ ਇਟ ਇਜ਼ 52 ਵੇਜ਼, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ 52 ਤਰੀਕੇ ਆ ਜਿਹਨਾਂ ਦੇ ਵਿੱਚੋਂ, ਅੱਜ ਮੈਂ ਪਾਰਟ 2 ਯਾਨੀ ਕਿ ਅਗਲੇ 10 ਪੁਆਇੰਟ ਯਾਨੀ ਕਿ 20 ਪੁਆਇੰਟ ਅੱਜ ਆਪਣੇ ਹੋ ਜਾਣੇ ਹੈਗੇ ਔਰ ਰਹਿ ਜਾਣੇ ਹੈਗੇ ਆ 32 ਪੁਆਇੰਟਸ, ਫਿਰ ਆਪਾਂ ਉਹ ਵੀ ਦੇ ਪਾਰਟ ਵਾਈਜ਼ ਪਾਰਟ ਜਿਹੜੇ ਆ ਡਿਸਕਸ ਕਰਾਂਗੇ। ਸੋ ਔਰ ਲਾਸਟ ਪੁਆਇੰਟ ਫੋਰ ਟੂਡੇਜ਼ ਟੋਪਿਕ, ਅੱਜ ਦੇ ਟੋਪਿਕ ਦਾ ਜਿਹੜਾ ਸਾਡਾ ਲਾਸਟ ਪੁਆਇੰਟ ਦੈਟ ਇਜ਼ 20th, ਐਪਰੀਸ਼ੀਏਟ ਐਵਰੀਥਿੰਗ, ਪੀਪਲ, ਫੂਡ ਐਂਡ ਯੂਅਰ ਹੈਲਥ, ਯਾਨੀ ਕਿ ਹਰ ਚੀਜ਼ ਨੂੰ ਐਪਰੀਸ਼ੀਏਟ ਕਰੋ, ਹਰ ਚੀਜ਼ ਨੂੰ ਐਪਰੀਸ਼ੀਏਟ ਕਰੋ। ਮਤਲਬ ਕੁਛ ਅਗਰ ਹੁਣ ਤੁਸੀਂ ਇਹ ਕਹੋਗੇ ਕੋਈ ਚੀਜ਼ ਗਲਤ ਹੋਈ ਆ ਤਾਂ ਆਪਾਂ ਉਹਨੂੰ ਥੋੜ੍ਹੀ ਐਪਰੀਸ਼ੀਏਟ ਕਰਾਂਗੇ, ਮੈਂ ਇਹ ਨਹੀਂ ਕਹਿ ਰਹੀ। ਅਗਰ ਕੋਈ ਚੀਜ਼ ਗਲਤ ਹੋਈ ਆ ਉਹਨੂੰ ਇੱਕਦਮ ਉਸ ਚੀਜ਼ 'ਤੇ ਹਾਵੀ ਹੋਣ 'ਤੇ ਜਾਂ ਕਿਸੇ ਨੂੰ ਡਾਂਟਣ 'ਤੇ ਪਹਿਲਾਂ ਉਹਦੀ ਪੂਰੀ ਗੱਲ ਨੂੰ ਸੁਣੋ, ਉਹ ਗਲਤੀ ਕਿਉਂ ਹੋਈ, ਕਿੱਥੇ ਉਹਦੀ ਗਲਤੀ ਸੀ, ਉਸ ਚੀਜ਼ ਨੂੰ ਬੜੇ ਹੀ ਢੰਗ ਦੇ ਨਾਲ ਉਹਨੂੰ ਇਗਜ਼ੈਂਪਲਸ ਨਾਲ ਸਮਝਾਓ, ਤਾਂ ਕਿ ਜਿਹੜਾ ਬੱਚੇ ਜਾਂ ਵੱਡੇ ਨੇ ਕੋਈ ਗਲਤੀ ਕੀਤੀ ਆ ਉਹ ਬੜੇ ਢੰਗ ਨਾਲ ਉਸ ਚੀਜ਼ ਨੂੰ ਸਮਝ ਲਵੇ, ਤਾਂ ਨੈਕਸਟ ਜਿਹੜੀ ਆ ਉਹ ਗਲਤੀ ਨਾ ਕਰੇ। ਆਪਾਂ ਕੀ ਕਰਦੇ ਹਾਂ, ਕੋਈ ਚੀਜ਼ ਗਲਤ ਹੋ ਗਈ ਆਪਾਂ ਜਾ ਕੇ ਹਾਵੀ ਹੋ ਜਾਂਦੇ ਹਾਂ, ਇੱਦਾਂ ਕਿੱਦਾਂ ਹੋ ਗਿਆ ਜਾਂ ਇਹ ਤੂੰ ਕੀ ਕੀਤਾ ਜਾਂ ਕਿ ਇੱਦਾਂ ਨਹੀਂ ਹੋਣਾ ਚਾਹੀਦਾ ਸੀ ਜਾਂ ਤੁਸੀਂ ਸਲਾਹ ਨਹੀਂ ਕੀਤੀ ਆ ਇਹ ਉਹ, ਸੋ ਤਰੀਕੇ ਦੀਆਂ ਟੈਨਸ਼ਨਸ ਅਸੀਂ ਆਪਣੇ ਉੱਤੇ ਪਾ ਲੈਂਦੇ ਹਾਂ, ਠੀਕ ਆ। ਉਹਦੇ ਉਹਨੇ ਤਾਂ ਵਿਚਾਰੇ ਨੇ ਜੋ ਕੀਤਾ ਕੀਤਾ ਉਹਦੀ ਟੈਨਸ਼ਨ ਆ, ਲੇਕਿਨ ਅਸੀਂ ਵੀ ਉਸ ਟੈਨਸ਼ਨ ਨੂੰ ਜਿਹੜਾ ਬੜਾਵਾ ਦੇ ਤਾ ਆਪਣੇ ਆਪ ਨੂੰ ਵੀ ਬਿਮਾਰੀ ਲਾ ਲਈ ਸਮਝ ਲਓ। ਲੇਕਿਨ ਇਸ ਚੀਜ਼ ਨੂੰ ਆਪਾਂ ਹੁਣ ਕਿੱਦਾਂ ਸਹੀ ਕਰਨਾ ਕਿ ਉਹਦੀ ਜਿਹੜਾ ਪੁਆਇੰਟ ਆਫ ਵਿਊ ਆ ਕਿ ਉਹ ਗਲਤੀ ਕਿਉਂ ਹੋਈ ਆ, ਕੀ ਪ੍ਰੋਬਲਮ ਆਈ ਸੀ, ਉਹਦੀ ਜੜ੍ਹ ਨੂੰ ਫੜੋ। ਜਿਵੇਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜਦੋਂ ਬਿਮਾਰੀ ਹੈਗੀ ਆ ਬਿਮਾਰੀ ਨੂੰ ਨਾ ਫੜੋ, ਬਿਮਾਰੀ ਕਿਉਂ ਹੋਈ ਉਹਦੀ ਜੜ੍ਹ ਨੂੰ ਫੜੋ, ਫਿਰ ਤੁਹਾਡੀਆਂ ਬਿਮਾਰੀਆਂ ਜਿਹੜੀਆਂ ਦਵਾਈਆਂ ਦੀਆਂ ਪੋਟੀਆਂ ਛੱਡ ਹੋਣੀਆਂ। ਸੇਮ ਐਜ਼ ਇਟ ਇਜ਼, ਅਗਰ ਕੋਈ ਗਲਤੀ ਹੋ ਗਈ ਆ ਤਾਂ ਉਹਦੇ ਜੜ੍ਹ ਨੂੰ ਫੜੋ ਕਿਉਂ ਹੋਈ, ਤਾਂ ਕਿ ਨੈਕਸਟ ਟਾਈਮ ਅਗਰ ਉਹ ਕੰਮ ਦੁਆਰਾ ਹੋਵੇ ਤਾਂ ਉਹਦੇ ਵਿੱਚ ਉਹ ਇਨਸਾਨ ਗਲਤੀ ਨਾ ਕਰੇ। ਸੋ ਇਹ ਵੀ ਇੱਕ ਐਪਰੀਸ਼ੀਏਟ ਦਾ ਬਹੁਤ ਵੱਡਾ ਪਲੱਸ ਪੁਆਇੰਟ ਹੈ। ਸੋ ਐਪਰੀਸ਼ੀਏਟ ਐਵਰੀਥਿੰਗ, ਚਾਹੇ ਉਹ ਤੁਹਾਡੀ ਸਿਹਤ ਆ, ਚਾਹੇ ਤੁਸੀਂ ਅੱਛਾ ਫੀਲ ਨਹੀਂ ਕਰ ਰਹੇ, ਤੁਸੀਂ ਆਪਣੇ ਆਪ ਨੂੰ ਕਹੋ ਯੈਸ ਆਲ ਇਜ਼ ਵੈਲ, ਇਫ ਰਾਈਟ ਨਾਓ ਇਜ਼ ਨੋਟ ਆਲ ਵੈਲ ਬਟ ਇਟਸ ਓਕੇ, ਆਲ ਵਿਲ ਐਂਡ, ਠੀਕ ਹੈ। ਮਤਲਬ ਕਿ ਅਗਰ ਹੁਣ ਨਹੀਂ ਵੀ ਕੁਛ ਸਹੀ ਲੱਗ ਰਿਹਾ, ਜਲਦੀ ਸਭ ਕੁਛ ਠੀਕ ਹੋ ਜਾਏਗਾ, ਬਟ ਆਪਣੀ ਹੈਲਥ ਨੂੰ ਐਪਰੀਸ਼ੀਏਟ ਕਰੋ ਕਿ ਮੈਂ ਜਿੱਦਾਂ ਦਾ ਵੀ ਹਾਂ ਜਾਂ ਜਿੱਦਾਂ ਦੀ ਵੀ ਹਾਂ ਜਾਂ ਰੱਬ ਨੇ ਜਿੱਦਾਂ ਵੀ ਸਾਨੂੰ ਬਣਾਇਆ ਹੈਗਾ ਬਹੁਤ ਚੰਗਾ ਬਣਾਇਆ ਔਰ ਬਹੁਤ ਵਧੀਆ ਪਰਫੈਕਟ ਹਾਂ ਅਸੀਂ, ਯਾਨੀ ਕਿ ਹਰ ਕੋਈ ਪਰਫੈਕਟ ਤਾਂ ਨਹੀਂ ਹੁੰਦਾ, ਕੁਛ ਚੀਜ਼ਾਂ ਸਾਨੂੰ ਨਹੀਂ ਵੀ ਆਉਂਦੀਆਂ, ਲੇਕਿਨ ਫਿਰ ਵੀ ਆਪਣੇ ਆਪ ਨੂੰ ਹਮੇਸ਼ਾ ਮਹਿਸੂਸ ਕਰਵਾਓ ਕਿ ਤੁਸੀਂ ਪਰਫੈਕਟ ਹੋ ਐਂਡ ਯੂ ਆਰ ਦ ਬੈਸਟ। ਮੈਂ ਤੁਹਾਨੂੰ ਕਿਹਾ ਯੂ ਆਰ ਦ ਬੈਸਟ, ਬਟ ਤੁਸੀਂ ਆਪਣੇ ਆਪ ਨੂੰ ਕਹਿਣਾ ਆਈ ਐਮ ਦ ਬੈਸਟ, ਕਿ ਮੈਂ ਬਹੁਤ ਵਧੀਆ ਆ ਅਤੇ ਹਰ ਕੰਮ ਕਰਨ ਦੀ ਤਾਕਤ ਮੇਰੇ ਵਿੱਚ ਹੈਗੀ ਆ। ਸੋ ਮੈਂ ਹੈਲਦੀ ਇਨਸਾਨ ਹਾਂ ਅਤੇ ਮੈਂ ਹੈਲਦੀ ਹੀ ਰਹਿਣਾ ਹੈ, ਕੋਈ ਗੱਲ ਨਹੀਂ ਜੇ ਛੋਟੀਆਂ ਮੋਟੀਆਂ ਪ੍ਰੋਬਲਮਸ ਆ ਵੀ ਗਈਆਂ ਹੈਗੀਆਂ, ਚਾਹੇ ਉਹ ਮੇਰੀ ਸਿਹਤ ਨਾਲ ਰਿਲੇਟਿਡ ਆ ਜਾਂ ਕੋਈ ਉਹਦਾ ਸਟ੍ਰੈਸ ਆ ਗਈ ਆ, ਆਪਾਂ ਉਹਨੂੰ ਮਿਲ ਕੇ ਭਗਵਾਨ ਯਾਨੀ ਕਿ ਰੱਬ ਦੀ ਹੈਲਪ ਦੇ ਨਾਲ ਆਪਾਂ ਉਹਦੇ ਵਿੱਚੋਂ ਨਿਕਲ ਆਉਣਾ। ਸੋ ਪੀਪਲ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਆਪਣੇ ਜਿਹੜੇ ਆਸ ਪਾਸ ਦੇ ਲੋਕ ਆ ਉਹਨਾਂ ਨੂੰ ਕਿੱਦਾਂ ਐਪਰੀਸ਼ੀਏਟ ਕਰਨਾ, ਬਹੁਤ ਵੱਡੀ ਐਗਜ਼ਾਮਪਲ ਤੁਹਾਨੂੰ ਸ਼ੇਅਰ ਕਰ ਦਿੱਤੀ ਹੈਗੀ ਆ। ਫੂਡ ਨੂੰ ਐਪਰੀਸ਼ੀਏਟ ਕਰੋ, ਹੈਲਦੀ ਫੂਡ ਖਾਓ, ਇਹ ਨਹੀਂ ਕਿ ਜੰਕ ਫੂਡਸ ਨੂੰ ਤੁਸੀਂ ਐਪਰੀਸ਼ੀਏਟ ਕਰਨ ਲੱਗ ਜਾਓ। ਫੂਡ ਹਰ ਇੱਕ ਵਧੀਆ ਆ, ਲੇਕਿਨ ਜਦੋਂ ਅਸੀਂ ਕਿਸੇ ਚੀਜ਼ ਨੂੰ ਐਕਸੈਸ ਮਾਤਰਾ ਦੇ ਵਿੱਚ ਖਾਣ ਲੱਗ ਜਾਂਦੇ ਹਾਂ, ਇੱਕ ਬਰਗਰ ਆ ਅਗਰ ਉਹਨੂੰ ਅਸੀਂ ਇੱਕ ਹੈਲਦੀ ਬਰਗਰ ਦੀ ਤਰ੍ਹਾਂ ਖਾਈਏ ਤਾਂ ਉਹ ਬਹੁਤ ਅੱਛਾ ਹੈ, ਲੇਕਿਨ ਅਗਰ ਅਸੀਂ ਉਹਨੂੰ ਉਹਦੇ ਵਿੱਚ ਮਸਾਲੇ ਚਟਨੀਆਂ ਪਤਾ ਨਹੀਂ ਕੀ ਕੁਛ ਬਣਾ ਅਗਰ ਜੋ ਵੀ ਉਹ ਪਾਉਂਦੇ ਆ ਜਦੋਂ ਅਸੀਂ ਬਾਹਰੋਂ ਲੈ ਕੇ ਜਾਂਦੇ, ਉਹ ਇੱਕ ਹੈਲਦੀ ਫੂਡ ਨਹੀਂ ਰਹਿ ਜਾਂਦਾ, ਠੀਕ ਆ। ਹਰ ਫੂਡ ਨੂੰ ਐਪਰੀਸ਼ੀਏਟ ਕਰੋ ਬਟ ਹੈਲਦੀ ਖਾਓ,
ठीक है। एंड द थर्ड वन इज ऑलरेडी होगा, पहले ही लास्ट चुकी थी, अपनी हेल्थ को भी अप्रिशिएट करो। सो दीज आर द 20 पॉइंट फॉर टूडेज टॉपिक, अज के 20 पॉइंट जोड़े साढ़े पूरे हो गए पार्ट टू के नाल। सो मिलते हैं पार्ट थ्री के। थैंक यू वेरी मच एंड स्टे ट्यून्ड विद द हर्बल।